Hello guys, you are watching my channel Als with Sophia. Guys, please watch this video till end because this video will be proof in your writing task too. I am definitely sure that if you will watch this video till end, then you can easily get 7 plus in your writing task too. ਓਕੇ ਗਾਇਸ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਮਿਲੇਗਾ ਅਮੇਜ਼ਿੰਗ ਟਿਪਸ ਐਂਡ ਟ੍ਰਿਕਸ ਮਿਲਣਗੀਆਂ ਜੋ ਕਿ ਇੱਕ ਕੰਮ ਕਰਦੀਆਂ ਵਾ ਵੈਪਨ ਦੀ ਤਰ੍ਹਾਂ ਫॉर एग्जांपल if person wants to win their battle with others like especially with enemy then he or she need of weapon. So that's why I am saying that you should have also one weapon for improving your band score. Okay guys, ਬਹੁਤ ਸਾਰੇ ਸਟੂਡੈਂਟਸ ਹੈ ਜਿਨ੍ਹਾਂ ਨੂੰ ਰਾਈਟਿੰਗ ਨੂੰ ਰਿਪਰੈਜ਼ੈਂਟ ਕਰਨ ਦਾ ਸਹੀ ਮੈਥਡ ਹੀ ਨਹੀਂ ਆਉਂਦਾ ਗਾ ਕਿ ਬਸ ਟਾਸਕ 2 ਦੇ ਵਿੱਚ ਉਹ ਕੀ ਕਰਦੇ ਆ BP1 ਦੀ ਸਟਾਰਟਿੰਗ ਕਰ ਦਿੰਦੇ ਆ 2 ਕਮੈਂਟਸ ਟੂ ਸਟਾਰਟ ਉਹਨਾਂ ਨੂੰ ਇੰਨਾ ਪਤਾ ਵੈ ਕਿ ਇੱਥੋਂ ਸਟਾਰਟ ਕਰ ਦਿੰਦੇ ਆ ਟੂ ਬੀ ਓਨੈਸਟ ਗਾਈਜ਼ ਇਹ 6+ ਇਸ ਤੋਂ ਵੱਧ ਵਾਲੇ ਬੈਂਡ ਵਾਲੇ ਕਨੈਕਟਰ ਨਹੀਂ ਹੈਗੇ ਠੀਕ ਹੈ ਕਿਉਂਕਿ ਇਹ ਸਾਰੇ ਹੀ ਯੂਜ਼ ਕਰਦੇ ਆ ਤੁਸੀਂ ਕੁਝ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਿਆ ਕਰੋ ਠੀਕ ਹੈ ਗਾਈਜ਼ ਬਹੁਤ ਸਾਰੇ ਸਟੂਡੈਂਟਸ ਹੈ ਜਿਨ੍ਹਾਂ ਨੂੰ ਰਾਈਟਿੰਗ ਨੂੰ ਰਿਪਰੈਜ਼ੈਂਟ ਕਰਨ ਦਾ ਸਹੀ ਮੈਥਡ ਹੀ ਨਹੀਂ ਪਤਾ ਗਾ ਜੇਕਰ ਤੁਹਾਨੂੰ ਸਹੀ ਮੈਥਡ ਹੀ ਨਹੀਂ ਪਤਾ ਗਾ ਫਿਰ ਤੁਸੀਂ ਕਿਸ ਤਰ੍ਹਾਂ ਆਪਣੇ ਬੈਂਡ ਸਕੋਰ ਐਕਸਪੈਕਟ ਕਰ ਸਕਦੇ ਹੋ ਸਮਝ ਲੱਗੀ ਨਾ ਗੱਲ ਦੀ ਜੇਕਰ ਤੁਹਾਨੂੰ ਪਤਾ ਹੀ ਨਹੀਂ ਹੈ ਕਿਹੜੇ ਇੰਗਰੀਡੀਐਂਟਸ ਪਾਉਣੇ ਹੈ ਸਬਜ਼ੀ ਦੇ ਵਿੱਚ ਤਾਂ ਤੁਸੀਂ ਕਿੱਦਾਂ ਸਬਜ਼ੀ ਸਵਾਦ ਬਣਾ ਲਓਗੇ ਪਹਿਲਾਂ ਸਬਜ਼ੀ ਦੇ ਇੰਗਰੀਡੀਐਂਟਸ ਬਾਰੇ ਨੌਲੇਜ ਲਓਗੇ ਕਿ ਕਿਹੜੇ ਕਿਹੜੇ ਮੈਂ ਯੂਜ਼ ਕਰ ਸਕਦਾ ਮੈਂ ਦੈਨ ਡੈਫੀਨੇਟਲੀ ਮੇਕ ਡਿਲੀਸ਼ੀਅਸ watch this video till end and know about some tips and tricks will prove in your life like a weapon. Okay, ਇੰਨੀ ਗੱਲ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਕੁਝ ਸਟੂਡੈਂਟਸ ਨੂੰ ਇਹੀ ਨਹੀਂ ਸਮਝਦੇਗੇ ਕਿ ਅਸੀਂ ਜਿਹੜੇ ਬੋਡੀ ਪੈਰਾਗ੍ਰਾਫ ਦੀ ਸਟਾਰਟਿੰਗ ਕਿੱਥੋਂ ਕਰ ਸਕਦੇ ਹਾਂ ਠੀਕ ਹੈ ਉਹ ਟਰਾਈ ਕਰਨ ਲੱਗ ਜਾਂਦੇ ਆ ਐਕਸਪਲੇਨੇਸ਼ਨ ਨੂੰ ਇਨ ਅ ਵਾਸਟ ਕਦੇ ਕਦੇ ਵੀ ਕੀ ਮੋਸਟਲੀ ਕੀ ਹੋ ਜਾਂਦੀ ਹੈ ਇਰਰੈਲੀਵੈਂਟ ਜਿਹੜੀ ਤੁਹਾਡੇ ਰਾਈਟਿੰਗ ਵਿੱਚੋਂ ਬੈਂਡ ਸਕੋਰ ਲੈ ਕੇ ਆਉਂਦੀ ਹੈ 5.5 ਠੀਕ ਹੈ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਦੈਨ ਦਿਸ ਟਾਈਪ ਆਫ ਰਾਈਟਿੰਗ ਗਿਵਸ ਯੂ ਜਸਟ 5 ਔਰ 5.5 ਫਿਰ ਉਹ ਕੀ ਹੈ ਰਿਵੈਲੂਏਸ਼ਨ ਦਾ ਚਾਂਸ ਭਰ ਦਿੰਦੇ ਆ ਹਾਂ ਹੋ ਸਕਦਾ ਵੈ ਅਸੀਂ 10-12 ਹਜ਼ਾਰ ਰੁਪਇਆ ਲਾ ਦਿੰਦੇ ਹਾਂ ਤੇ ਸਾਡੀ ਰਿਵੈਲੂਏਸ਼ਨ ਭਰ ਕੇ ਚਲੋ ਜੀ ਬਾਕੀ ਸਾਰੇ 'ਚੋਂ ਤਾਂ ਆ ਗਏ ਰਾਈਟਿੰਗ ਵਿੱਚੋਂ ਰਹਿ ਗਏ ਤੇ ਜੇ ਰਾਈਟਿੰਗ ਵਿੱਚੋਂ ਕਿਸਮਤ ਨਾਲ ਵੱਧ ਗਏ ਤਾਂ 10,000 ਚਲੋ ਭੁੱਲ ਗਿਆ ਲਾਇਆ ਤੇ ਜੇਕਰ ਨਾ ਵਧੇ ਉਹ 10,000 ਵੀ ਗਿਆ 14,000 ਵੀ ਗਿਆ ਤੇ ਦੁਬਾਰਾ ਫੇਰ ਪੇਪਰ ਦਿਓ ਠੀਕ ਹੈ ਸੋ ਅਜਿਹਾ ਕੰਮ ਤੁਸੀਂ ਨਾ ਹੀ ਕਰੋ ਕਿ ਤੁਹਾਨੂੰ ਰੀਵੈਲੂਏਸ਼ਨ ਭਰਨੀ ਪਵੇ ਤੁਸੀਂ ਪਹਿਲਾਂ ਉਹੀ ਟਿਪਸ ਪਤਾ ਕਰੋ ਜਿਹੜੇ ਤੁਹਾਡੀ ਰਾਈਟਿੰਗ ਦੇ ਵਿੱਚ 7+ ਆ ਸਕਦੀਆਂ ਨੇ ਠੀਕ ਹੈ ਹੁਣ ਆਪਾਂ ਦੇਖਦੇ ਹਾਂ ਇੱਥੇ ਮੈਂ ਤੁਹਾਨੂੰ ਕੀ ਕਿਹਾ ਵੈ ਬਟ ਆਈ ਵਿਲ ਗਿਵ ਜਸਟ 2 ਟਿਪਸ ਮੈਂ ਤੁਹਾਨੂੰ ਜਸਟ 2 ਹੀ ਦੇਣੀ ਹੈ ਗਾਇਸ ਤੁਸੀਂ ਮੇਰੇ ਕਿਊ ਕਾਰਡਸ ਦੀ ਵੀਡੀਓ ਵੇਖੀ ਹੀ ਹੋਵੇਗੀ ਕਿ ਮੈਂ ਬਹੁਤ ਆਸਾਨ ਟਿਪਸ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਈਜ਼ੀ ਲੈਂਗੁਏਜ ਲਾਈਕ ਯੂ ਕੈਨ ਈਜ਼ੀਲੀ ਗ੍ਰੈਬ ਠੀਕ ਹੈ ਬਟ ਆਈ ਵਿਲ ਗਿਵ ਜਸਟ 2 ਟਿਪਸ ਫॉर ਐਕਸਪਲੇਨਿੰਗ ਰੀਜ਼ਨਸ ਐਂਡ ਦੈਨ ਯੂ ਵਿਲ ਅਚੀਵ 7 or 7+ ਇਟਸ ਅ ਸ਼ੋਰ ਬਿਕੋਜ਼ ਯੂ ਆਰ ਫੋਲੋਇੰਗ ਰੂਲਸ ਤੁਸੀਂ ਰੂਲਸ ਨੂੰ ਫੋਲੋ ਕਰ ਰਹੇ ਹੋ ਤੇ ਜਦੋਂ ਰੂਲਸ ਨੂੰ ਆਪਾਂ ਰੈਗੂਲੇਸ਼ਨਸ ਨੂੰ ਫੋਲੋ ਕਰਦੇ ਹਾਂ ਦੈਨ ਡੈਫੀਨੇਟਲੀ ਵੀ ਗੈਟ ਸਕਸੈਸ ਓਕੇ ਗਾਇਜ਼ ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ ਲਾਈਕ ਵੀ ਕਰਿਆ ਜੇ ਤੇ ਮੇਰੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੇ ਆਪਣੇ ਫਰੈਂਡਸ ਦੇ ਨਾਲ ਤਾਂ ਕਿ ਤੁਹਾਡੇ ਫਰੈਂਡਸ ਇਵੈਲੂਏਸ਼ਨ ਭਰ ਕੇ ਆਪਣਾ ਪੈਸਾ ਵੇਸਟ ਨਾ ਕਰਨ ਪਹਿਲੀ ਵਾਰੀ ਵਿੱਚ ਹੀ ਬੈਂਡ ਸਕੋਰ ਆਲ ਮੋਡਿਊਲਸ ਦੇ ਵਿੱਚੋਂ ਲੈ ਲੈਣ ਇਨਕਲੂਡ ਰਾਈਟਿੰਗ ਧਿਆਨ ਰੱਖੋ ਕਿ ਬਹੁਤ ਸਾਰੇ ਬੱਚੇ ਆ ਜਿਹੜੇ ਇਸ ਮੈਥਡ ਨੂੰ ਨਹੀਂ ਜਾਣਦੇਗੇ ਇਸ ਵੇਜ਼ ਨੂੰ ਨਹੀਂ ਜਾਣਦੇਗੇ ਜਿਹੜੇ ਮੈਂ ਵੇਜ਼ ਹੁਣ ਤੁਹਾਨੂੰ ਦੱਸਣ ਲੱਗੀ ਹਾਂ ਠੀਕ ਹੈ ਧਿਆਨ ਨਾਲ ਸੁਣਿਆ ਜੇ ਜਿਵੇਂ ਜਿਵੇਂ ਮੈਂ ਬੋਲੂੰਗੀ ਉਵੇਂ ਉਵੇਂ ਆਪਣੇ ਮਾਈਂਡ ਦੇ ਵਿੱਚ ਸੋਚਣ ਦੀ ਕੋਸ਼ਿਸ਼ ਕਰਿਆ ਜੇ ਠੀਕ ਹੈ ਇਮੈਜੀਨੇਸ਼ਨ ਗਾਇਜ਼ ਦੇਖੋ ਫਸਟ ਮੈਥਡ ਹੈਗਾ ਵੇ REE ਕਿਹੜਾ ਮੈਥਡ ਹੈ REE ਇਹਦੇ ਵਿੱਚ ਕੀ ਹੁੰਦਾ ਵੈ ਕਿ ਪਹਿਲਾਂ ਇੱਕ ਤੁਸੀਂ ਰੀਜ਼ਨ ਦਿਓ ਰੀਜ਼ਨ ਨੂੰ ਫਿਰ ਐਕਸਪਲੇਨ ਕਰੋ ਫਿਰ ਤੁਸੀਂ ਐਗਜ਼ਾਮਪਲ ਦਿਓ ਜਿਹੜਾ ਤੁਸੀਂ ਰੀਜ਼ਨ ਦਿੱਤਾ ਵੈ ਫਿਰ ਤੁਸੀਂ ਉਹਦੀ ਐਂਡਿੰਗ ਕਰੋ ਤਾਂ ਕਿ ਜਿੱਥੋਂ ਤੁਸੀਂ ਸ਼ੁਰੂ ਕੀਤਾ ਵੈ ਉੱਥੇ ਹੀ ਤੁਸੀਂ ਉਹਦੀ ਐਂਡਿੰਗ ਵੀ ਨਾਲ ਹੀ
ਕਰ ਦੇਵੋ। ਠੀਕ ਹੈ, ਇੱਕ ਰੀਜ਼ਨ ਮੰਨ ਲਓ ਕੋਈ ਇੱਦਾਂ ਦਾ ਟੌਪਿਕ ਆ ਜਾਂਦਾ ਵਾ ਜਿਹਦਾ ਤੁਹਾਡੇ ਕੋਲ ਜਸਟ 2 ਹੀ ਰੀਜ਼ਨ ਹੁੰਦੇ ਆ। ਮੰਨ ਲਓ ਤੁਸੀਂ ਸੋਚਦੇ ਹੋ ਕਿ ਅਸੀਂ ਇੱਕ ਰੀਜ਼ਨ BP1 'ਚ ਲਿਖ ਦਿੰਦੇ, ਇੱਕ BP2 'ਚ ਲਿਖ ਦਿੰਦੇ, ਬਟ ਉਹਨੂੰ ਇਲੈਬੋਰੇਟ ਕਿੱਦਾਂ ਕਰਾਂਗੇ? ਕਿੱਦਾਂ ਕਰ ਸਕਦੇ ਹੋ? ਉਸ ਰੀਜ਼ਨ ਨੂੰ ਐਕਸਪਲੇਨ ਕਰੋ, ਇਲੈਬੋਰੇਟ ਕਰੋ, ਫਿਰ ਉਹਦੀ ਐਗਜ਼ਾਮਪਲ ਦਿਓ। ਗਾਇਜ਼ ਇਹ ਕੋਈ ਚੱਕਰ ਨਹੀਂ ਹੈ ਕਿ ਤੁਸੀਂ ਜੇਕਰ REEE ਤੁਸੀਂ BP1 'ਚ ਹੀ ਅਪਣਾਉਣਾ ਤੇ BP2 'ਚ ਨਹੀਂ ਅਪਣਾ ਸਕਦੇ। ਦੋਨੋਂ BPs ਵਿੱਚ REEE ਮੈਥਡ ਅਪਣਾ ਸਕਦੇ ਹੋ। then don't worry, you will write example in both body paragraphs because it's a beneficial for you to increase your band score. ਓਕੇ, ਸੋ ਡੋਂਟ ਵਰੀ। ਤੁਸੀਂ ਆਪਣੇ ਪੁਆਇੰਟਸ ਨੂੰ, ਆਪਣੇ ਰੀਜ਼ਨ ਨੂੰ ਐਕਸਪਲੇਨ ਕਰ ਰਹੇ ਹੋ ਵਿਦ ਐਗਜ਼ਾਮਪਲ। ਸੋ ਡੋਂਟ ਵਰੀ, ਐਗਜ਼ਾਮੀਨਰ ਕਲੀਅਰ ਹੋਏਗਾ ਤੁਹਾਡੇ ਰੀਜ਼ਨਸ ਦੇ ਨਾਲ, ਤੁਹਾਡੀ ਐਗਜ਼ਾਮਪਲਸ ਦੇ ਨਾਲ। ਠੀਕ ਹੈ, ਅਤੇ ਜੇਕਰ ਤੁਹਾਡੇ ਕੋਲ ਮੈਥਡਸ ਜ਼ਿਆਦਾ ਨੇ ਫਿਰ ਉਹ ਸੈਕਿੰਡ ਮੈਥਡ ਕਿਹੜਾ ਵੈ? ਦੈਨ ਸੈਕਿੰਡ ਮੈਥਡ ਕਿਹੜਾ ਹੈਗਾ ਵੈ? RERE। ਠੀਕ ਹੈ, R ਦਾ ਮਤਲਬ ਰੀਜ਼ਨ, ਤੁਸੀਂ ਰੀਜ਼ਨ ਲਿਖੋ, ਦੈਨ ਰੀਜ਼ਨ ਨੂੰ ਐਕਸਪਲੇਨ ਕਰੋ, ਫਿਰ ਸੈਕਿੰਡ ਰੀਜ਼ਨ, ਫਿਰ ਉਹਨੂੰ ਐਕਸਪਲੇਨ। ਮਤਲਬ ਫਸਟ ਰੀਜ਼ਨ ਐਕਸਪਲੇਨੇਸ਼ਨ, ਸੈਕਿੰਡ ਰੀਜ਼ਨ ਐਕਸਪਲੇਨੇਸ਼ਨ। ਮੰਨ ਲਓ ਕੋਈ ਵੀ ਤੁਹਾਡੇ ਕੋਲ 2 ਰੀਜ਼ਨਸ ਹੈਗੇ ਆ, ਮੰਨ ਲਓ ਚਲੋ ਤੁਹਾਡੇ ਕੋਲ 4 ਰੀਜ਼ਨ ਹੈ। ਠੀਕ ਹੈ, ਤੁਸੀਂ ਕਿੱਦਾਂ ਲਿਖ ਸਕਦੇ ਹੋ? 2 ਰੀਜ਼ਨ ਇੱਕ BP 'ਚ ਲਿਖੋ, 2 ਰੀਜ਼ਨ BP2 ਦੇ ਵਿੱਚ ਲਿਖੋ, ਰੀਜ਼ਨ ਨੂੰ ਐਕਸਪਲੇਨ ਕਰੋ, ਫਿਰ ਸੈਕਿੰਡ ਰੀਜ਼ਨ, ਫਿਰ ਉਹਨੂੰ ਐਕਸਪਲੇਨ ਕਰੋ। ਮਤਲਬ ਕਿ ਨਾ ਰੂਲ ਦੇ ਅਕੋਰਡਿੰਗ ਚੱਲੋ, ਸਮਾਰਟ ਵਰਕ ਜ਼ਿਆਦਾ ਕਰਿਆ ਕਰੋ, ਹਾਰਡ ਵਰਕ ਘੱਟ ਕਰਿਆ ਕਰੋ। ਤੁਸੀਂ ਕੀ ਕਰਦੇ ਹੋ? ਰੀਜ਼ਨ ਲਿਖੀ ਜਾ ਰਹੇ ਹੋ, ਕੋਈ ਤੁਹਾਨੂੰ ਪਤਾ ਨਹੀਂ ਹੈ, ਹੁਣ ਅਸੀਂ ਐਕਸਪਲੇਨੇਸ਼ਨ ਹੀ ਕਰੀ ਜਾ ਰਹੇ ਹਾਂ, ਕੋਈ ਉਹਦੇ ਰਿਗਾਰਡਿੰਗ ਐਗਜ਼ਾਮਪਲ ਨਹੀਂ ਦੇਣੀ, ਕੋਈ ਉਹਦੀ ਚੱਜ ਤਰੀਕੇ ਨਾਲ ਤੁਸੀਂ ਐਂਡਿੰਗ ਨਹੀਂ ਕਰਨੀ। ਐਂਡਿੰਗ ਕਰੋ ਹੈਂਸ ਪਾ ਕੇ, 10 ਪਾ ਕੇ, 100 ਪਾ ਕੇ, ਦੇਅਰਫੋਰ ਪਾ ਕੇ। ਠੀਕ ਹੈ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵਾਲੀ ਵੀਡੀਓ ਮੇਰੀ ਅੱਜ ਦੀ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਜੇ। ਠੀਕ ਹੈ ਗਾਈਜ਼, ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਆਪਣੇ ਰਾਈਟਿੰਗ ਟਾਸਕ 2 ਦੇ ਵਿੱਚ ਇਹਨਾਂ ਮੈਥਡਸ ਨੂੰ ਜ਼ਰੂਰ ਫੋਲੋ ਕਰੋਗੇ, REEE ਤੇ RERE। ਠੀਕ ਹੈ ਕਿ ਗਾਈਜ਼, ਨਾਓ ਵੀ ਵਿਲ ਮੀਟ ਇਨ ਦਾ ਨੈਕਸਟ ਵੀਡੀਓ। ਓਕੇ, ਗੋਡ ਬਲੈਸ ਟੂ ਆਲ ਆਫ